ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਵੀਰ ਜੀ ਮੇਰੇ ਨਾਲ ਕਈ ਵੀਰਾਂ ਦੇ ਮੈਨੂੰ ਫੋਨ ਮੈਸੇਜ ਆ ਰਹੇ ਆ WhatsApp ਤੇ, ਤਾਂ ਕਹਿੰਦੇ ਕਿ ਤੁਹਾਡਾ ਨੰਬਰ ਨਹੀਂ ਲੱਗ ਰਿਹਾ। ਮੇਰੇ ਕਿਸਾਨ ਵੀਰਾਂ ਨੇ ਕਿਸੇ ਨੇ ਵੀ ਨਾ ਬੱਚਾ ਬੁੱਕ ਕਰਾਉਣਾ ਹੋਊਗਾ, ਕੰਮ ਚੱਲ ਰਿਹਾ, ਕੰਮ ਨਹੀਂ ਵੀਰ ਜੀ ਬੰਦ ਹੋਇਆ ਪਿਆ। ਮੈਂ ਥੋੜਾ ਜਿਹਾ ਆਊਟ ਆਫ ਕੰਟਰੀ ਆ ਇਸ ਟਾਈਮ। ਮੈਂ 6 ਤਰੀਕ ਨੂੰ ਮੇਰੀ ਇੰਡੀਆ ਫਲਾਈਟ ਆ, ਦੁਬਾਰਾ ਮੈਂ ਵਾਪਸੀ ਆ ਜਾਣਾ। ਮੇਰੇ ਕਿਸੇ ਵੀ ਕਿਸਾਨ ਵੀਰ ਨੂੰ ਬੱਚਾ ਚਾਹੀਦਾ ਤੁਸੀਂ ਮੈਨੂੰ WhatsApp ਤੇ ਤੁਸੀਂ ਮੈਸੇਜ ਕਰ ਸਕਦੇ ਹੋ, ਤੁਹਾਡਾ WhatsApp ਤੇ ਹੀ ਬੱਚਾ ਬੁੱਕ ਕਰ ਲੈਣਾ ਵਾ। ਤੁਸੀਂ WhatsApp ਤੇ ਮੈਨੂੰ ਮੈਸੇਜ ਕਰ ਸਕਦੇ ਹੋ। ਮੈਂ 6 ਤਰੀਕ ਨੂੰ ਆ ਜਾਣਾ, 6 ਜੂਨ ਨੂੰ ਵਾਪਸ ਇੰਡੀਆ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਤਾਂ ਵੀਰ ਜੀ ਨੂੰ ਸ਼ੇਅਰ ਕਰ ਦਿਓ ਵੀਡੀਓ ਜਰੂਰ ਮੇਰੇ ਕਿਸਾਨ ਵੀਰ।